ਧਰਮ ਮਨ ਦੀ ਲੋੜ ਹੈ। ਸਰੀਰ ਸ਼ਾਸਤਰੀ ਐਸਾ ਕਹਿੰਦੇ ਨੇ, ਸਰੀਰ ਦੇ ਗਿਆਨੀ ਤਿੰਨ ਤਰ੍ਹਾਂ ਦੇ ਗਿਆਨੀ ਹੁੰਦੇ ਨੇ। ਤਨ ਦੇ ਗਿਆਨੀ, ਇਹਨਾਂ ਨੂੰ ਵੈਦ ਕਹਿ ਦਿੰਦੇ ਨੇ, ਡਾਕਟਰ, ਸਾਇੰਟਿਸਟ। ਫਿਰ ਮਨ ਦੇ ਗਿਆਨੀ, ਉਹਨਾਂ ਨੂੰ ਮਨੀਸ਼ ਕਹਿ ਦਿੰਦੇ ਨੇ, ਮਨੋਵਿਗਿਆਨੀ ਕਹਿ ਦਿੰਦੇ ਨੇ। ਫਿਰ ਆਤਮਾ ਦੇ ਗਿਆਨੀ, ਉਹਨਾਂ ਨੂੰ ਸੰਤ ਕਹਿ ਦਿੰਦੇ ਨੇ, ਮਹਾਂਪੁਰਸ਼ ਕਹਿੰਦੇ ਨੇ, ਬ੍ਰਹਮ ਗਿਆਨੀ ਕਹਿੰਦੇ। ਸਰੀਰ ਗਿਆਨੀ ਐਸਾ ਕਹਿੰਦੇ ਨੇ ਵੈਦ ਲੋਕ, ਡਾਕਟਰ, ਸਾਇੰਟਿਸਟ। ਪਰਮਾਤਮਾ ਦੇ ਨਾਮ ਦੀ ਇਸ ਤਨ ਨੂੰ ਲੋੜ ਹੋਵੇ, ਐਸਾ ਦਿਖਾਈ ਨਹੀਂ ਦਿੰਦਾ। ਭੋਜਨ ਦੀ ਲੋੜ ਹੈ, ਪਾਣੀ ਦੀ ਲੋੜ ਹੈ, ਹਵਾ ਦੀ ਲੋੜ ਹੈ, ਆਕਸੀਜਨ ਦੀ ਲੋੜ ਹੈ। ਇਹ ਵਾਹਿਗੁਰੂ ਵਾਹਿਗੁਰੂ ਕਰਨ ਦੀ ਵੀ ਲੋੜ ਹੈ, ਐਸਾ ਸਰੀਰ ਵਿੱਚ ਨਹੀਂ ਦਿਖਦਾ। ਇਸ ਵਾਸਤੇ ਕਹਿੰਦੇ ਨੇ, ਇਹਦੇ ਵਿੱਚ ਸਮਾਂ ਵਿਅਰਥ ਗਵਾਉਣਾ। ਇੱਥੋਂ ਨਾਸਤਿਕਤਾ ਨੇ ਜਨਮ ਲਿਆ, ਔਰ ਨਾਸਤਿਕਾਂ ਦਾ ਬਹੁਤ ਵੱਡਾ ਇਕੱਠ ਹੈ, ਐਸਾ ਨਾ ਸਮਝਣਾ। ਕਾਰਲ ਮਾਰਕਸ ਨੇ ਜਦ ਪਹਿਲੀ ਦਫਾ ਐਸਾ ਆਖਿਆ, ਸਰੀਰ ਨੂੰ ਖੋਜ ਕੇ ਫੋਲ ਕੇ ਮੈਂ ਵੇਖ ਲਿਆ, ਧਰਮ ਦੀ ਲੋੜ ਸਰੀਰ ਨੂੰ ਨਹੀਂ, ਭਜਨ ਦੀ ਲੋੜ ਸਰੀਰ ਨੂੰ ਨਹੀਂ। ਜਦ ਲੋੜ ਹੀ ਨਹੀਂ, ਤੇ ਫਿਰ ਉਸ ਦੀ ਪ੍ਰਾਪਤੀ ਲਈ ਸਮਾਂ ਐਵੇਂ ਬਰਬਾਦ ਕਰਨਾ, ਜ਼ਾਇਆ ਕਰਨਾ। ਇੱਕ ਦਲੀਲ ਇਸਨੇ ਐਸੀ ਇਹ ਦੇ ਦਿੱਤੀ, ਸਰੀਰ ਦੀ ਲੋੜ ਨਹੀਂ ਹੈ। ਇਹਦੇ ਉੱਤੇ ਮਿਸਾਲਾਂ ਦੇ ਦਿੱਤੀ। ਭੋਜਨ ਦੀ ਲੋੜ ਹੈ, ਭਜਨ ਦੀ ਲੋੜ ਨਹੀਂ। ਭੋਜਨ 4-5 ਦਿਨ ਨਾ ਮਿਲੇ, ਸਰੀਰ ਕੰਮ ਕਰਨੋਂ ਰਹਿ ਜਾਂਦਾ। ਪਾਣੀ ਨਾ ਮਿਲੇ, ਜ਼ਿੰਦਾ ਨਹੀਂ ਰਹਿ ਸਕਦਾ ਮਨੁੱਖ। ਧਨ ਨਾ ਮਿਲੇ, ਸਰੀਰ ਦੀਆਂ ਲੋੜਾਂ ਦੀ ਪੂਰਤੀ ਨਹੀਂ ਹੁੰਦੀ। ਹਵਾ ਨਾ ਹੋਵੇ, ਜ਼ਿੰਦਾ ਨਹੀਂ ਰਹਿ ਸਕਦਾ। ਆਕਸੀਜਨ ਦੀ ਲੋੜ ਹੈ, ਹਵਾ ਦੀ ਲੋੜ ਹੈ, ਭੋਜਨ ਦੀ ਲੋੜ ਹੈ, ਪਾਣੀ ਦੀ ਲੋੜ ਹੈ, ਪਦਾਰਥਾਂ ਦੀ ਲੋੜ ਹੈ, ਧਨ ਦੀ ਲੋੜ ਹੈ। ਕਾਰਲ ਮਾਰਕਸ ਨੇ ਕਹਿ ਦਿੱਤਾ, ਮੈਨੂੰ ਕਿਧਰੇ ਵੀ ਸਰੀਰ ਦੇ ਵਿੱਚ ਐਸਾ ਨਹੀਂ ਦਿਖਾਈ ਦਿੰਦਾ ਕਿ ਧਰਮ ਦੀ ਲੋੜ। ਐਲਾਨੀਆ ਤੌਰ ਤੇ ਅੱਧੀ ਤੋਂ ਜ਼ਿਆਦਾ ਦੁਨੀਆ ਮੁਤਾਸਰ ਹੋ ਗਈ, ਪ੍ਰਭਾਵਿਤ। ਪਤਾ ਸਿਆਣੇ ਕੀ ਕਹਿੰਦੇ ਨੇ, ਕਿਸੇ ਅਵਤਾਰ ਤੋਂ ਇਤਨੀ ਦੁਨੀਆ ਪ੍ਰਭਾਵਿਤ ਨਹੀਂ ਹੋਈ। ਕਿਸੇ ਵੀ ਅਵਤਾਰ ਦੀ ਗੱਲ ਨੂੰ ਅੱਧੀ ਦੁਨੀਆ ਨੇ ਮੰਨ ਲਿਆ ਹੋਵੇ, ਐਸਾ ਨਹੀਂ। ਲੇਕਿਨ ਇੱਕ ਨਾਸਤਿਕ ਦੀ ਗੱਲ ਦਾ ਇਤਨਾ ਪ੍ਰਭਾਵ। ਰਸ਼ੀਆ, ਚਾਈਨਾ, ਚੈਕੋਸਲਾਵਾਕੀਆ, ਬੁਲਗਾਰੀਆ, ਪੋਲੈਂਡ, ਹੰਗਰੀ, ਅੱਧਾ ਜਰਮਨੀ, ਫਿਰ ਟੈਨਜ਼ਾਨੀਆ, ਅੱਧਾ ਕੋਰੀਆ, ਲਾਓਸ, ਕੰਬੋਡੀਆ, ਵਿयतनाम, ਸਾਰੇ ਨਾਸਤਿਕ ਹੋ। ਧਰਮ ਮੰਦਰ ਖਾਲੀ ਹੋ, ਬੌਧ ਮਠ ਸੁੰਨੇ ਪਏ, ਮਸਜਿਦਾਂ ਉਜੜ ਗਈਆਂ, ਚਰਚ ਬੇਰੌਣਕ ਹੋ। ਉਹਨੇ ਕਹਿ ਦਿੱਤਾ, ਫੈਕਟਰੀਆਂ ਦੀ ਲੋੜ ਹੈ, ਕਾਰਖਾਨਿਆਂ ਦੀ ਲੋੜ ਹੈ, ਇਹ ਇਬਾਦਤ ਗਾਹਾਂ ਦੀ ਨੇ। ਕਹਿੰਦਾ, ਸਰੀਰ ਨੂੰ ਦੇਖ ਕੇ, ਸਰੀਰ ਨੂੰ ਖੋਜ ਕੇ, ਸਰੀਰ ਨੂੰ ਸਮਝ ਕੇ ਮੈਂ ਐਲਾਨੀਆਂ ਕਹਿ ਰਿਹਾ, ਖੁਦਾ ਖੁਦਾ, ਵਾਹਿਗੁਰੂ ਵਾਹਿਗੁਰੂ, ਰਾਮ ਰਾਮ ਕਹਿਣਾ, ਕਿ ਸਰੀਰ ਦੀ ਲੋੜ ਨਹੀਂ ਹੈ। ਕਿ ਕੋਈ ਸਰੀਰ ਦੀ ਪੂਰਤੀ ਕਰਦਾ ਹੋਵੇ, ਐਸਾ ਦਿਖਾਈ ਨਹੀਂ ਦਿੰਦਾ। ਅੱਧੀ ਦੁਨੀਆ ਮੁਤਾਸਰ ਹੋ ਗਈ। ਬੜੇ ਬੜੇ ਸਿਆਣੇ ਲੋਕ ਉਹਦੀ ਲਪੇਟ ਵਿੱਚ ਆ। ਆਪਦੀ ਗਿਆਤ ਲਈ ਅਰਜ਼ ਕਰਾਂ, ਗੁਰਬਾਣੀ ਵਾਕਈ ਐਸਾ ਕਹਿੰਦੀ ਏ, ਧਰਮ ਪ੍ਰਭੂ ਦਾ ਨਾਮ, ਤਨ ਦੀ ਲੋੜ ਨਹੀਂ ਹੈ। ਨਹੀਂ, ਪਰ ਮਨੁੱਖ ਸਿਰਫ ਤਨ ਨਹੀਂ ਹੈ, ਗੱਲ ਸਾਰੀ ਹੈ। ਮਨੁੱਖ ਸਿਰਫ ਸਰੀਰ ਨਹੀਂ ਹੈ, ਮਨ ਵੀ ਹੈ।
ਮਾਨਵੀ ਹੈ। ਸਾਰੀਆਂ ਸਰੀਰਾਂ ਦੀਆਂ ਲੋੜਾਂ ਦੀ ਪੂਰਤੀ ਹੋ ਜਾਏ ਤਾਂ ਵੀ ਮਨ ਵਿੱਚ ਚਿੰਤਾ ਬਣੀ ਰਹੇਗੀ, ਬੇਚੈਨੀ ਬਣੀ ਰਹੇਗੀ, ਵਿਆਕੁਲਤਾ ਬਣੀ ਰਹੇਗੀ। ਬਲਕਿ ਇੰਜ ਸਮਝ ਲਓ, ਜਿਤਨਾ ਧਨਵਾਨ ਹੋਵੇਗਾ ਉਤਨਾ ਹੀ ਚਿੰਤਾਤੁਰ ਹੋਵੇਗਾ। ਜਿਤਨੇ ਸਰੀਰ ਦੇ ਪਦਾਰਥ ਘਰ ਦੇ ਜ਼ਿਆਦਾ ਹੋਣਗੇ ਉਤਨਾ ਹੀ ਮਾਨਸਿਕ ਤਲ ਤੇ ਬੇਚੈਨ ਤੇ ਦੁਖੀ ਹੋਵੇਗਾ। ਸਤਿਗੁਰ ਐਵੇਂ ਨਹੀਂ ਕਹਿ ਰਹੇ, ਬੜੇ ਬੜੇ ਜੋ ਜੈਸੇ ਲੋਗ ਤਿਨਕੋ ਵਿਆਪੇ ਚਿੰਤਾ ਰੋ। ਸੀਮਾ ਤੋਂ ਵਧੀ ਹੋਈ ਚਿੰਤਾ ਮਨੁੱਖ ਨੂੰ ਪਾਗਲ ਵੀ ਕਰ ਦਿੰਦੀ ਹੈ। ਬਹੁਤ ਸਾਰੇ ਚੋਟੀ ਦੇ ਧਨਵਾਨ ਕਿਧਰੇ ਬਹੁਤ ਸਿਆਣੇ ਨਾ ਸਮਝ ਲੈਣਾ, ਪਾਗਲ ਹੁੰਦੇ। ਇਹ ਵੀ ਮੈਂ ਅਰਜ਼ ਕਰਦੇ। ਸਤਿਗੁਰ ਤੇ ਇੱਥੇ ਤੱਕ ਕਹਿੰਦੇ ਨੇ, ਕਿਤਨੇ ਅੰਧੇ ਹੋ ਜਾਂਦੇ ਨੇ ਸੱਚ ਨੂੰ ਵੇਖ ਨਹੀਂ ਸਕਦੇ, ਕਿਤਨੇ ਬਹਿਰੇ ਹੋ ਜਾਂਦੇ ਨੇ ਸੱਚ ਨੂੰ ਸੁਣ ਵੀ ਨਹੀਂ ਸਕਦੇ। ਮਾਇਆ ਧਾਰੀ ਅਤ ਅੰਨਾ ਬੋਲ। ਹਜ਼ਰਤ ਈਸਾ ਦੇ ਬੋਲ ਜੋ ਈਸਾਈ ਜਗਤ ਵਿੱਚ ਬੜੇ ਪ੍ਰਚਲਿਤ ਨੇ ਤੇ ਮਸ਼ਹੂਰ ਨੇ। ਹੈਰਾਨਗੀ ਹੈ ਮੈਨੂੰ। ਈਸਾ ਇਹ ਕਹਿੰਦੇ ਨੇ, ਕਿਉਂਕਿ ਉਹ ਵੀ ਸਹੀ ਮਿਡਲ ਈਸਟ ਦੇ ਵਿੱਚ ਪੈਦਾ ਹੋਏ, ਉਹ ਕਹਿੰਦੇ ਨੇ ਅਗਰ ਮੈਨੂੰ ਕੋਈ ਇਹ ਆਖੇ ਕਿ ਇੱਕ ਊਠ ਸੂਈ ਦੇ ਨੱਕੇ ਵਿੱਚੋਂ ਲੰਘ ਗਿਆ, ਕਹਿੰਦਾ ਮੈਂ ਮੰਨ ਲਵਾਂ, ਮੈਂ ਕਿੰਤੂ ਪਰੰਤੂ ਨਹੀਂ ਕਰਾਂਗਾ, ਮੈਂ ਤਰਕ ਨਹੀਂ ਖੜਾ ਕਰਾਂ। ਠੀਕ ਹੈ, ਲੰਘ ਗਿਆ ਹੋਵੇਗਾ, ਕੋਈ ਹੋਵੇਗਾ ਢੰਗ। ਐਲਾਨੀਆ ਤੌਰ ਤੇ ਉਹ ਕਹਿ ਰਿਹਾ ਹੈ, ਕੋਈ ਮੈਨੂੰ ਐਸਾ ਆਖੇ, ਦਲੀਲ ਦੇ ਕੇ ਕਿ ਸੂਈ ਦੇ ਨਿੱਕੇ ਜਿਹਾ ਨੱਕੇ ਵਿੱਚੋਂ ਇੰਨਾ ਵੱਡਾ ਜਾਨਵਰ ਉੱਠ ਲੰਘ ਗਿਆ, ਕਹਿੰਦਾ ਮੈਂ ਸ਼ੱਕ ਨਹੀਂ ਕਰਾਂ। ਪਰ ਮੈਨੂੰ ਕੋਈ ਇਹ ਆਖੇ ਕਿ ਚੋਟੀ ਦਾ ਧਨਵਾਨ ਬੰਦਾ ਖੁਦਾ ਤੱਕ ਪਹੁੰਚ ਗਿਆ, ਪਰਮਾਤਮਾ ਤੱਕ ਪਹੁੰਚ ਗਿਆ, ਮੈਂ ਨਹੀਂ ਮੰਨ। ਕਹਿੰਦਾ ਮੈਂ ਨਹੀਂ ਮੰਨ। ਬੜੇ ਵਕਤ ਦਾ ਪੈਗੰਬਰੀ ਪੁਰਸ਼, ਵਕਤ ਦਾ ਅਵਤਾਰੀ ਪੁਰਸ਼ ਹੈ। ਜੈਸੇ ਜੈਸੇ ਯੂਰਪ, ਅਮਰੀਕਾ, ਕੈਨੇਡਾ ਧਨਵਾਨ ਹੋਇਆ, ਚਰਚ ਤੇ ਉਜੜ ਗਏ, ਬਰਬਾਦ ਹੋ ਗਏ। 70% ਗੁਰਦੁਆਰੇ ਇੰਗਲੈਂਡ ਦੇ ਵਿੱਚ ਚਰਚ ਦੇ ਅੰਦਰ ਬਣੇ। ਨਿਊਯਾਰਕ ਦਾ ਸਭ ਤੋਂ ਵੱਡਾ ਗੁਰਦੁਆਰਾ ਚਰਚ ਦੇ ਅੰਦਰ, ਪਾਦਰੀ ਚਰਚ ਵੇਚਦੇ ਗਏ। ਕਹਿੰਦੇ ਨੇ ਕੋਈ ਆਉਂਦਾ ਹੀ ਨਹੀਂ, ਮੇਨਟੇਨੈਂਸ ਤੇ ਜੋ ਖਰਚਾ ਆਉਂਦਾ ਉਹ ਅਸੀਂ ਕਿੱਥੋਂ ਲਿਆਈਏ, ਕੋਈ ਆਉਂਦਾ ਹੀ, ਵੇਚਦੇ ਗਏ। 6-7 ਸਾਲ ਪਹਿਲੇ ਇੰਗਲੈਂਡ ਦੇ ਸਾਊਥਹੈਂਪਟਨ ਦੇ ਵਿੱਚ ਸਭ ਤੋਂ ਵੱਡਾ ਇਤਿਹਾਸਕ ਚਰਚ ਵੀ ਉਹਨਾਂ ਨੇ ਵੇਚ ਦਿੱਤਾ, ਸਿੰਘਾਂ ਨੇ ਖਰੀਦਿਆ, ਗੁਰਦੁਆਰਾ ਬਣਾਇਆ। ਉਹਦਾ ਰੋਲਾ ਰੱਪਾ ਪਾਰਲੀਮੈਂਟ ਦੇ ਵਿੱਚ ਵੀ ਪਿਆ, ਦਾਸ ਉੱਥੇ ਸੀ। 2-4 ਮੈਂਬਰਾਂ ਨੇ ਐਤਰਾਜ਼ ਉਠਾਇਆ, ਕਮ ਸੇ ਕਮ ਇਤਿਹਾਸਕ ਚਰਚ ਤੇ ਨਹੀਂ ਵੇਚਣਾ ਸੀ, ਉਹ ਵੀ ਵੇਚ ਦਿੱਤਾ ਤੁਸੀਂ। ਲੇਕਿਨ ਪਾਦਰੀਆਂ ਨੇ, ਮਿਸ਼ਨਰੀਆਂ ਨੇ ਜਵਾਬ ਦਿੱਤਾ, ਕੀ ਕੀਤਾ ਜਾਏ? ਗੈਸ ਤੇ, ਬਿਜਲੀ ਤੇ, ਪਾਣੀ ਤੇ ਜੋ ਖਰਚ ਆਉਂਦਾ ਸੀ, ਮੇਨਟੇਨੈਂਸ ਤੇ ਜੋ ਖਰਚ ਆਉਂਦਾ ਸੀ, ਉਤਨਾ ਵੀ ਨਹੀਂ ਆ ਰਿਹਾ ਸੀ, ਕਿੱਥੋਂ ਤੱਕ ਅਸੀਂ ਕੋਲੋਂ ਖਰਚ ਕਰੀਏ? ਚਰਚ ਵੇਚ ਦਿੱਤਾ। ਅੱਜ ਉਸ ਦੇ ਵਿੱਚ ਗੁਰਦੁਆਰਾ ਹੈ, ਨਿਸ਼ਾਨ ਸਾਹਿਬ ਲਹਿਰਾ। ਕਹਿਣ ਤੋਂ ਮੁਰਾਦ ਜੈਸੇ ਜੈਸੇ ਯੂਰਪ ਚੋਟੀ ਦਾ ਧਨਵਾਨ ਹੋ ਗਿਆ, ਇਹ ਧਨ ਦੀ ਸਿਖਰਤਾ ਤੇ ਪਹੁੰਚਿਆ, ਚਰਚ ਤੇ ਉਜੜ ਗਏ, ਗਲੀ ਗਲੀ 'ਚ ਪੱਬ ਬਣ ਗਏ। ਪੱਬਾਂ ਦੇ ਚੁੱਥੇ ਰੌਣਕ ਹੈ, ਚਰਚ ਤੇ ਬੇਰੌਣਕ, ਉਜੜ ਗਏ, ਦੀਆ ਵੱਟੀ ਵੀ ਨਹੀਂ। ਕਾਰਨ ਧਨਵਾਨ ਮਨੁੱਖ ਚੋਟੀ ਦਾ ਬਾਹਰ ਮੁਖੀ ਹੁੰਦਾ, ਬਾਹਰ ਮੁਖੀ। ਅੰਦਰ ਝਾਤ ਮਾਰਨ ਦਾ ਉਹਦੇ ਕੋਲ ਸਮਾਂ ਹੀ ਕੋਈ ਨਹੀਂ, ਵੇਲ ਹੀ ਕੋਈ ਨਹੀਂ। ਥੋੜਾ ਜਿਹਾ ਕਿਧਰੇ ਅੰਦਰ ਝਾਤ ਮਾਰਦਾ ਹੈ, ਬੇਚੈਨੀ, ਪਰੇਸ਼ਾਨੀ ਤੇ ਵਿਆਕੁਲਤਾ ਦਿਖਾਈ ਦਿੰਦੀ ਹੈ, ਤਾਂ ਸ਼ਰਾਬ ਪੀ ਲੈਂਦਾ, ਨਸ਼ਾ ਕਰ ਲੈਂਦਾ, ਭੁੱਲ ਕੇ ਕਿਸੇ ਮਨੋਰੰਜਨ ਦੀ ਥਾਂ ਤੇ ਚਲਾ ਜਾਂਦਾ। ਇਸ ਤਰ੍ਹਾਂ ਉਸ ਬੇਚੈਨੀ ਨੂੰ, ਪਰੇਸ਼ਾਨੀ ਨੂੰ, ਚਿੰਤਾ ਨੂੰ ਉਹ ਭੁਲਾ ਦੇ। ਕਦੀ ਅੰਦਰ ਝਾਤ ਮਾਰਨ ਦਾ ਮੌਕਾ ਹੀ ਨਹੀਂ ਮਿਲਦਾ।
ਇਹ ਕਦੀ ਕਦਾਈ ਕੋਈ ਚੋਟੀ ਦਾ ਧਨਵਾਨ ਜੈਸੇ ਰਾਜਾ ਜਨਕ, जैसे महाराजा रंजीत सिंह, कोई पूर्वले संस्कार समझ लो। इतनी धन संपदा ऐशो इशरत ते ताकत दे होंदे आया भी अंदर जात मार दे, नहीं ते घर दे च धन आना शुरू हो जाए, हिरदे च धर्म निकलना शुरू हो जाए। घर दे च पदार्थ आने शुरू हो जान, हिरदे च परमात्मा दा प्यार निकलना शुरू हो जाए। घर साजो समान नाल भर गया, हिरदा भगवान तो खाली हो। ऐसा होता है, ऐसा होता है। इस वास्ते सतगुरां ने कह दिता, माया धारी अत अन्ना बोल। ਉਹਦੇ ਕੋਲ ਅੰਦਰ ਝਾਤ ਮਾਰਨ ਦਾ ਇੱਕ ਤੇ ਸਮਾਂ ਕੋਈ ਨਹੀਂ, ਇੱਕ ਉਹਦੇ ਕੋਲ ਸਭ ਕੁਝ ਬਾਹਰ ਹੈ, ਜੋ ਕੁਝ ਉਸੇ ਬਾਹਰ ਹੀ ਬਸ ਰਿਹਾ ਹੈ, ਉਹ ਬਾਹਰ ਮੁਖੀ ਹੁੰਦਾ ਹੈ। ਇਸ ਵਕਤ ਇਸ ਵਾਸਤੇ ਵਕਤ ਦੇ ਇੱਕ ਅਵਤਾਰੀ ਪੁਰਸ਼ ਨੇ, ਜਿਹਨੂੰ ਬਹੁਤਾਤ ਵਿੱਚ ਦੁਨੀਆ ਮੰਨਦੀ ਹੈ ਈਸਾ, ਉਹਨੂੰ ਐਲਾਨੀਆਂ ਕਹਿਣਾ ਪਿਆ, ਮੈਂ ਮੰਨ ਲਵਾਂਗਾ ਅਗਰ ਕੋਈ ਐਸਾ ਆਖੇ ਕਿ ਇੱਕ ਉੱਠ ਸੂਈ ਦੇ ਨੱਕੇ ਵਿੱਚੋਂ ਲੰਘ ਗਿਆ, ਮੰਨ ਲਵਾਂਗਾ, ਪਰ ਇੱਕ ਚੋਟੀ ਦਾ ਧਨਾੜ ਬੰਦਾ ਪਰਮਾਤਮਾ ਤੱਕ ਪਹੁੰਚ ਗਿਆ, ਮੈਂ ਨਹੀਂ ਮੰਨਦਾ। ਸਾਰੀ ਦੁਨੀਆ ਦਾ ਮੈਂ ਭਰਵਣ ਕੀਤਾ ਹੈ, ਮੰਦਰਾਂ ਦੇ ਗੁਰਦੁਆਰਿਆਂ ਦੇ ਆਮ ਦਰਮਿਆਨੇ ਮਨੁੱਖ ਹੁੰਦੇ, ਚੋਟੀ ਦੇ ਧਨਾੜ ਕੋਲ ਤੇ ਸਮਾਂ ਹੀ ਕੋਈ ਨਹੀਂ। ਉੱਥੇ ਬਾਹਰ ਇਤਨਾ ਉਲਝਿਆ ਹੋਇਆ ਹੈ, ਇਹਨੂੰ ਕਥਾ ਕੀਰਤਨ ਉਂਝੀ ਜਾਪਦੀ ਹੈ, ਇਹ ਵੀ ਮਹਿਸੂਸ ਕਰ, ਉਹਦਾ ਸਭ ਕੁਝ ਬਾਹਰ ਪਿਆ।